हाँ जी, सत श्री अकाल जी। अज साढ़े नाल ने हरप्रीत कौर नेल आर्ट्स, इन्हों का पोलैंड का बिजनेस वीज़ा आया सीगा, ते ये नियर अबाउट 1 मंथ या 2 मंथ आई थिंक नियर अबाउट पहला आया सी। इस टाइम ये जाके आ गए पोलैंड, ते हुण थोड़े नाल असीं वीडियो लैके आए हैं जिवें पोलैंड का वीज़ा आया सी, उत्थे पोलैंड का किवें एक्सपीरियंस रहा, या जिवें तुसीं कहोगे जी असीं बिजनेस वीज़ा लैना है उसते कंट्री दे विच किस तरह का वर्क है या किवें वीज़ा लै सकते हैं, वह सानू असीं बिल्कुल इस टाइम किस तरह का एक्सपीरियंस है तुहानू असीं लाइव प्रूफ दिखा रहे हैं। हाँ जी मैम, सत श्री अकाल जी। तो तुसीं प्लीज़ थोड़ा वीज़ा किन्ने टाइम का लग्या सी अपना? मेरा सर वीज़ा 1 मंथ का लग्या सी, ठीक है, जो मैनू 11 दिन की स्टे मिली सी, ठीक है जी। ते दूसरे नंबर ते मेरा उत्थों ही स्पोंसर सीगा ए वर्क वीज़ा। मेरा एक्सपीरियंस बहुत अच्छा रहा, बट मतलब कि जे आपां कही आपां उत्थे एंट्री वैसे ही करके अगे पिछे हो सकदा, इहो जिहा कोई चांस नहीं हुंदा। लाइक मेरा एक्सपीरियंस रहा, मैं वॉरसो दी लाइक मेरी टिकट हुई, मैं पोलैंड, जिवें पोलैंड का वीज़ा लगे तुहानू यूरोप च पोलैंड ही एंट्री करनी चाहीदी आ, कोई दूसरी कंट्री चूज नहीं कर सकदे। दूसरे नंबर ते मेरी एयरपोर्ट ते बहुत ज़्यादा इंक्वायरी हुई अपने दिल्ली एयरपोर्ट ते कि लाइक तुसीं कित्थों आए हो, तुहाडा की एक्सपीरियंस है। जिवें मेरा बिजनेस वीज़ा लग्या सी सर, बिजनेस वीज़े च उन्होंने मेरी इंस्टाग्राम तक आईडी चेक की, प्रॉपर मेरा एक्सपीरियंस चेक किया कि तुसी किन्ने टाइम तो कर रहे हो, तुसी की, मैं जिवें सर्विस प्रोवाइड कर दी, एजुकेशन प्रोवाइड कर दी, मेरा एक इंस्टीट्यूट है इन्ने साल तो आ, मेरा प्रॉपर उन्होंने सारा उत्थों जिहड़ा मैनू लैटर्स मिले, जो भी मेरे डॉक्यूमेंट्स से सारे चेक किए, वन बाय वन मेरी उत्थे 4-5 जनिया ने मतलब की इंक्वायरी की थी। ता मेरे कोले दिल्ली एयरपोर्ट ते चेक हुई सी जां दिल्ली एयरपोर्ट लाइक यूरोप च नहीं कोई पुछदा। अगर तुसी बाय बस ट्रैवल करदे हो तां तुहाडी इंक्वायरी उत्थे पुलिस वल्लों हुंदी है, क्योंकि ओह लाइक बॉर्डरस ते बस स्टॉप हुंदी आ उत्थे। अगर तुसी बाय कार उत्थे कर रहे हो तां तुसी कोई भी कंट्री इन एग्जिट कर रहे हो, तुहानू कोई दिक्कत नहीं हुंदा, क्योंकि उत्थे पता लगदा वी लोकल्स आ गड्डी च। बट जे तुसी बाय बस बैठे हो तां उदों तुहाडी इंक्वायरी जरूर हुंदी है, पुलिस एक एक तुहाडे पासपोर्ट डॉक्यूमेंट चैक करूगी करूगी। दूसरे नंबर ते जड़ा मेरा एयरपोर्ट ते इंक्वायरीज होई, उत्थों प्रॉपर मेरी जिवें होटल स्टे नहीं सी, मैनू उत्थों स्पोंसर सी तां मेरे कोले घर सी, मेरे फ्रेंड सी, मैं उन्हां दे एड्रेस दिखाए, बट मेरे तो बार बार यही डिमांड करी कि तुसी होटल स्टे दिखाओ, होटल स्टे दिखाओ। तां मैं उन्हां नूं प्रॉपर कन्वेंस किया कि मेरे सिस्टर्स आ, मेरे ब्रदर आ, मेरे फ्रेंड्स बहुत ने, मेरा बिजनेस सर्कल बहुत है, तां भी मैनू कोई दिक्कत नहीं हैगी। 10 डेज लई मैं गई हाँ, तां मैं वॉरसो तो एंट्री की पोलैंड, पोलैंड तो मतलब कि जिवें मैं अपने प्रॉपर डॉक्यूमेंट्स वगैरह उत्थे शो किए, उत्थे जाके कोई भी नहीं तुहानू पुछदा। एयरपोर्ट ते जस्ट 2 सेकंड्स लगे मैनू उन्होंने बाहर करता वीजा किया है ना, उस च मैनू कोई दिक्कत नहीं आई। तो दूजी गल जिवें आपां अप्लाई किया सीगा, थोड़ा मतलब कि जो भी है एक थोड़ा अपना बिजनेस होना जरूरी है, ठीक है, जे तुसीं अप्लाई करना है थोड़ा बिजनेस होना जरूरी है। जे थोड़ा बिजनेस नहीं हैगा दैन तुसीं MSME दा अपना डॉक्यूमेंट बना सकते हो। सैकेंडली तुसीं अपना करंट अकाउंट बना सकते हो, रिटर्न बहुत जरूरी है। ITR तां भरे फिल हो जाणी है, इनकम टैक्स दी ITR थोड़ियां 2 या 3 साल दी भरियां जाणगियां, मेन डॉक्यूमेंट आही ने। बाकी एक अपनी इंस्टाग्राम ID भी जरूर बनायो, जिस दे विच पता लग सके कि वाकई थोड़ा बिजनेस की है। जिस दे विच हुण तुसीं कह देना कि मैं नेल आर्ट्स है जां मेरा कोई भी बिजनेस है, ਉਹ ਮੈਂ ਮੰਨਦਾ ਜੇ ਤੁਹਾਡਾ ਬਿਜ਼ਨਸ ਹੈ ਨਾ, ਬਿਜ਼ਨਸ ਦੇ ਨਾਲ ਤੁਹਾਡੀ ਇੱਕ ਫੇਸਬੁੱਕ ਜਾਂ ਇੰਸਟਾਗ੍ਰਾਮ ID ਹੋਣੀ ਜ਼ਰੂਰੀ ਹੈ, ਜਿਸ ਨਾਲ ਵਾਕਈ ਪਤਾ ਲੱਗਦਾ ਹੈ ਕਿ ਇਹ ਬੰਦੇ ਦਾ ਵਾਕਈ ਹੀ ਬਿਜ਼ਨਸ ਹੈ। ਇਹ ਨਾ ਹੋਵੇ ਕਿ ਉਹ ਸਾਰੀਆਂ ਫੋਟੋਆਂ ਇਮੀਡੀਏਟਲੀ ਅਪਲੋਡ ਕਰ ਦਿਓ, ਇਮੀਡੀਏਟਲੀ ਵੀ ਨਹੀਂ ਹੋਣੀ ਚਾਹੀਦੀਆਂ। ਸੋ ਸਟੈਪ ਬਾਈ ਸਟੈਪ ਟਾਈਮ ਪੀਰੀਅਡ ਹੋਣਾ ਜ਼ਰੂਰੀ ਹੈ, ਜਿਹੜੀਆਂ ਚੀਜ਼ਾਂ ਇਹ ਚੀਜ਼ਾਂ ਨਾਲ ਪਤਾ ਲੱਗਦਾ ਹੈ ਕਿ ਤੁਹਾਡਾ ਬਿਜ਼ਨਸ ਜਾਂ ਤੁਸੀਂ ਜੋ ਵੀ ਕੰਮ ਕਰਦੇ ਹੋ ਉਹ ਜੈਨੂਨ ਹੈ। ਇਸ ਦੇ ਨਾਲ ਜਿਵੇਂ ਕਿ ਹੁਣ ਮੈਮ ਜਿਵੇਂ ਦੱਸਦੇ ਸਾਨੂੰ ਕਿ ਅਸੀਂ ਜੇ ਕਿਸੇ ਨੇ ਡੁਬਈ ਜਾਣਾ ਜਾਂ ਨਿਊਜ਼ੀਲੈਂਡ ਦੇ ਵਿੱਚ ਵਰਕ ਪਰਮਿਟ ਲਾਉਣਾ, ਉਹ ਇਹਨਾਂ ਦੇ ਨਾਲ ਮੈਂ ਵੀਡੀਓ ਲੈ ਕੇ ਆਊਂਗਾ, ਠੀਕ ਹੈ, ਜਿਵੇਂ ਕਿ ਜੋ ਵੀ ਨੀਡ ਹੈ, ਜਿਵੇਂ ਕਿ ਨੇਲ, ਬਟ ਤੁਹਾਨੂੰ ਨੇਲ ਆਰਟਸ ਦਾ ਕੋਰਸ ਪਹਿਲਾਂ ਕਰਨਾ ਪੈਣਾ, ਉਹ ਜ਼ਰੂਰੀ ਹੈ। ਸੋ ਉਹ ਤੁਸੀਂ ਮਾੜਾ ਜਿਹਾ ਦੱਸ ਸਕਦੇ ਹੋ ਕੀ ਰਿਕੁਆਇਰਮੈਂਟ ਹੈ ਜਾਂ ਕੀ ਸਿਸਟਮ ਹੈ? ਉਹ ਇਹਨਾਂ ਨੂੰ ਲਾਈਕ ਜਿਵੇਂ ਪਰਮਾਨੈਂਟ ਮੇਕਅਪ ਦੀ ਡਿਮਾਂਡ ਆ ਮੇਰੇ ਕੋਲ ਆ ਰਹੀਆਂ, ਦੁਬਈ ਜੋਬਸ ਆ ਰਹੀਆਂ, ਨਿਊਜ਼ ਦੀਆਂ, ਯੂਰੋਪ 'ਚ ਵੀ ਬਹੁਤ ਡਿਮਾਂਡ ਆ, ਅਸੀਂ ਵੀਜ਼ੇ ਵੀ ਲਗਵਾ ਸਕਦੇ ਹਾਂ, ਬਟ ਉਹਦੇ ਲਈ ਤੁਹਾਨੂੰ ਐਕਸਪੀਰੀਅੰਸ ਅਤੇ ਕੋਰਸ ਕਰਨਾ ਸਾਡੀ ਜ਼ਰੂਰੀ ਆ। 100% ਤੁਹਾਡੇ ਵੀਜ਼ੇ ਆਉਣਗੇ। ਬਾਹਰ ਕਿਤੇ ਵੀ ਜਾਣਾ ਤੁਸੀਂ, ਲਾਈਕ ਕੈਨੇਡਾ ਕਿਸੇ ਵੀ ਕੰਟਰੀ ਜਾਣਾ, ਸਰ ਮੈਂ ਇੱਕ ਚੀਜ਼ ਦੇਖੀ, ਤੁਹਾਨੂੰ ਸਕਿੱਲ ਬਹੁਤ ਜ਼ਰੂਰੀ ਆ। ਮੈਂ ਵੀ ਗਈ ਸੀ ਬਿਜ਼ਨਸ, ਮੈਂ ਉੱਥੇ ਦੇਖਿਆ ਲੈਂਗੁਏਜ ਤੁਹਾਡੀ। ਅੱਛਾ, ਜਿਹਨੇ ਯੂਰਪ 'ਚ ਜਾਣਾ ਪਲੀਜ਼ ਆਪਣੀ ਫ੍ਰੈਂਚ ਜਾਂ ਫਿਰ ਤੁਸੀਂ ਪੋਲਿਸ਼ ਜਾਂ ਡੱਚ ਕੋਈ ਵੀ ਲੈਂਗੁਏਜ ਜ਼ਰੂਰ ਕਰੋ, ਵਿਦਆਊਟ ਲੈਂਗੁਏਜ ਤੁਸੀਂ ਬਹੁਤ ਮੁਸ਼ਕਿਲ ਆ ਜੀ। ਇੰਗਲਿਸ਼ ਤਾਂ ਤੁਹਾਡੀ ਉੱਥੇ ਸੁਣਦਾ ਹੀ ਨਹੀਂ ਕੋਈ। ਮੈਂ ਖੁਦ ਮੇਰੇ ਮਤਲਬ ਚਲੋ ਮੇਰੀਆਂ ਫੈਮਲੀ ਸੀਗੀਆਂ ਨਾ, ਮੈਨੂੰ ਸਪੋਰਟ ਹੋਈ, ਮਤਲਬ ਕਿ ਉਹ ਇੰਗਲਿਸ਼ 'ਚ ਵੀ ਕਹਿੰਦੇ ਨਹੀਂ ਗੱਲ ਕਰਨੀ,
ਸਾਡੀ ਲੈਂਗੁਏਜ ਆ ਲਾਈਕ ਪੋਲੈਂਡ ਆ ਪੋਲਿਸ਼ ਬੋਲੋ ਜੀ, ਫਰਾਂਸ ਚ ਤਾਂ ਫਰੈਂਚ ਬੋਲੋ, ਕਿਉਂਕਿ ਇੱਕ ਦੋ ਤੁਹਾਡੇ ਕੋਲ ਲੈਂਗੁਏਜ ਦਾ ਐਕਸਪੀਰੀਅੰਸ ਜ਼ਰੂਰ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ, ਜਿਹਨੇ ਯੂਰਪ ਜਾਣਾ। ਕੈਨੇਡਾ ਜਾ ਰਹੇ ਤਾਂ ਨੋ ਇਸ਼ੂ, ਇੰਗਲਿਸ਼ ਕਰ ਲਓ ਤੁਸੀਂ, ਬਟ ਇਧਰਲੀ ਸਾਈਡ ਨਹੀਂ ਤੁਹਾਨੂੰ ਕੋਈ ਵੀ ਨਹੀਂ ਸਿੱਖ ਨਹੀਂ ਸਕਦਾ। ਜਿਹੜੀ ਗੱਲ ਜਾਇਜ਼ ਹੈ, ਕਿਉਂਕਿ ਦੇਖੋ ਜਿਹੜੀ ਵੀਡੀਓ ਦੇਖ ਰਹੇ ਹੈ ਇਹਨਾਂ ਚੋਂ ਕੋਈ ਨਹੀਂ ਸਿੱਖ ਸਕਦਾ, ਨਾ ਕੋਈ ਪੋਲਿਸ਼ ਸਿੱਖੇ, ਨਾ ਕੋਈ ਫਰੈਂਚ ਸਿੱਖੇ। ਬਟ ਤੁਸੀਂ ਨਹੀਂ, ਆਨਲਾਈਨ ਮੇਰੀ ਫਰੈਂਡ ਗਈ ਆ ਉੱਥੇ, ਜਿਨ੍ਹਾਂ ਕੋਲੇ ਮੈਂ ਗਈ ਆ ਉਹਨੇ ਆਨਲਾਈਨ ਕੋਰਸਿਸ ਕੀਤੇ ਆ। ਅਗਰ ਤੁਸੀਂ ਉੱਥੇ PR ਵੀ ਹੋਣਾ ਚਾਹੁੰਦੇ ਹੋ ਕੱਲ ਨੂੰ, ਤੁਹਾਨੂੰ ਪੇਪਰ ਤੁਸੀਂ ਪੋਲੈਂਡ ਪਾਉਂਦੇ ਹੋ ਜਾਂ ਤੁਸੀਂ ਲਾਈਕ ਪੁਰਤਗਾਲ ਪੇਪਰ ਪਾਉਂਦੇ ਹੋ, ਸਰ ਲੈਂਗੁਏਜ ਦਾ ਉੱਥੇ ਸਰਟੀਫਿਕੇਟ ਲੱਗੂਗਾ ਹੀ ਲੱਗੂਗਾ। ਨਹੀਂ ਉਹ ਲੱਗੂਗਾ, ਬਟ ਇੱਕ ਵਾਰੀ ਐਂਟਰੀ ਹੋਣ ਵਾਸਤੇ ਇੱਕ ਵਾਰ ਚਲੋ ਐਟਲੀਸਟ ਬੰਦਾ ਐਂਟਰ ਹੋ ਜਾਵੇ, ਪਹਿਲਾਂ ਨਹੀਂ ਲੈਂਗੁਏਜ। ਬਟ ਤੁਹਾਨੂੰ ਉੱਥੇ ਜਾਂਦੇ ਸਾਰ ਇਮੀਡੀਏਟਲੀ ਤੁਹਾਨੂੰ ਉੱਥੇ ਕੋਈ ਕਾਲਜ ਜੁਆਇਨ ਕਰਨਾ ਪਏਗਾ, ਲੈਂਗੁਏਜ ਤੋਂ ਬਿਨਾਂ ਤੁਹਾਨੂੰ ਜੋਬ ਵੀ ਨਹੀਂ ਮਿਲੇਗੀ। ਤਾਂ ਇਦੋਂ ਪਹਿਲਾਂ ਤੁਸੀਂ ਇਹੀ, ਜੇ ਤੁਹਾਨੂੰ ਲੱਗਦਾ ਵੀ ਮੈਂ ਫਾਈਲ ਲਾਣੀ, ਤੁਸੀਂ ਆਪਦੀ ਉਸ ਚੀਜ਼ ਨੂੰ ਪ੍ਰਪੇਅਰ ਕਰਨਾ ਸ਼ੁਰੂ ਕਰੋ। ਬਾਕੀ ਜੇ ਤੁਸੀਂ ਵੀ ਬਿਜ਼ਨਸ ਵੀਜ਼ਾ ਲੈਣਾ ਚਾਹੁੰਦੇ ਹੋ ਪੋਲੈਂਡ ਦਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਹੁਣ ਇਹ ਨਾ ਹੋਵੇ ਕਿ ਮੈਂ ਨੰਬਰ ਦੇਤਾ, ਤੁਸੀਂ ਵਾਰ ਵਾਰ ਕਾਲਾਂ ਕਰੀਓ, ਸਰ ਮੈਂ ਪੋਲੈਂਡ ਦਾ ਵਰਕ ਪਰਮਿਟ ਲਾਉਣਾ ਹੈ, ਮੈਂ ਬਿਜ਼ਨਸ ਵੀਜ਼ਾ ਲਾਉਣਾ ਹੈ, ਇਹਦੇ ਲਈ ਪ੍ਰੋਫਾਈਲ ਮੈਂ ਤੁਹਾਨੂੰ ਦੱਸਤੀ ਕਿ ਆਹ ਪ੍ਰੋਫਾਈਲ ਚਾਹੀਦੀ ਹੈ, ਠੀਕ ਹੈ। ਸੋ ਜੋ ਵੀ ਹੋਊਗਾ ਸਿਸਟਮ ਤੁਹਾਨੂੰ ਅਸੀਂ ਕਾਲ 'ਤੇ ਦੱਸ ਸਕਦੇ ਹਾਂ, ਠੀਕ ਹੈ, ਉਹ ਪ੍ਰੋਫਾਈਲ ਦੇ ਅਕੋਰਡਿੰਗ ਹੈ। ਦੂਜੀ ਚੀਜ਼, ਏਜ ਦੇ ਲਈ, ਬਿਜ਼ਨਸ ਵੀਜ਼ੇ ਲਈ ਸਟੱਡੀ ਨਹੀਂ ਕੋਈ ਚਾਹੀਦੀ। ਤੁਸੀਂ ਜੇ 10th ਕੀਤੀ ਹੈ, ਜੇ ਤੁਸੀਂ BTECH ਕੀਤੀ ਹੈ, ਇਹਦੇ ਲਈ ਸਿਰਫ ਜੋਬ ਪ੍ਰੋਫਾਈਲ ਚਾਹੀਦੀ ਹੈ। ਉਸ ਤੋਂ ਬਾਅਦ ਤੁਹਾਡਾ ਸੈਟਅਪ ਕਿਵੇਂ ਹੈ ਕਿਵੇਂ ਨਹੀਂ, ਉਹ ਆਪਾਂ ਕਰ ਸਕਦੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਅਤੇ ਬਾਕੀ ਹੋਰ ਤੁਹਾਨੂੰ ਸਾਡੀ ਸਰਵਿਸ ਕਿਵੇਂ ਲੱਗੀ? ਬਹੁਤ ਵਧੀਆ ਲੱਗੀ ਸਰ, ਅਤੇ ਮੈਂ ਸੋਰੀ, ਕਿੰਨੇ ਦਿਨ ਤੁਹਾਡੀ ਫਾਈਲ ਰੈਡੀ ਕਰਤੀ ਸੀਗੀ? ਮੇਰੀ ਤਾਂ 2-3 ਦਿਨਾਂ 'ਚ ਹੀ ਹੋ ਗਈ ਸੀ। ਪਹਿਲਾਂ ਅਸੀਂ ਵੀਡੀਓ ਤਾਂ ਨਹੀਂ ਬਣਾਈ ਸੀ, ਟਾਈਮ ਨਹੀਂ ਲੱਗਿਆ, ਚੱਲ ਜੋ ਵੀ ਹੈ ਨਾ, ਮੇਰੇ ਕੋਲ ਡੇਜ਼ ਬਹੁਤ ਥੋੜੇ ਸੀ, ਤਾਂ ਮੇਰਾ ਲਾਈਕ ਇਮੀਜ਼ੀਏਟਲੀ ਮਤਲਬ 1 ਮਹੀਨਾ ਵੀਜ਼ਾ, ਜਿਹਦੇ ਵਿੱਚ ਮੈਨੂੰ 10-11 ਡੇਜ਼ ਦੀ ਸਟੇ ਮਿਲੀ, ਤਾਂ ਮੈਂ ਬਹੁਤ ਜਲਦ ਸੀਗੀ। ਬਟ ਮੈਂ ਵੀਡੀਓ ਤਾਂ ਬਣਾਉਂਦਾ ਵੀ ਮੈਂ ਜਾ ਕੇ, ਅੱਜ ਜੋ ਬੰਦਾ ਉਹ ਐਕਸਪੀਰੀਅੰਸ ਹੁੰਦਾ ਨਾ, ਉਹ ਤੁਹਾਡੇ ਲਈ ਬੈਸਟ ਹੁੰਦਾ ਕਿ ਮੈਨੂੰ ਪਤਾ ਲੱਗ ਗਿਆ ਕਿ ਹਾਂ ਮੈਂ ਨੈਕਸਟ ਟਾਈਮ ਜਾਣਾ ਤਾਂ ਮੈਂ ਉਸ ਚੀਜ਼ ਲਈ ਕਿਵੇਂ ਪ੍ਰਪੇਅਰ ਹੋ ਕੇ ਜਾਊਂਗੀ। ਚਲੋ, ਥੈਂਕ ਯੂ ਸੋ ਮਚ। ਵੈਲਕਮ ਜੀ।